बीजेपी का एंटी फार्मर और एंटी पंजाब, बीजेपी का एंटी पंजाब और एंटी फार्मर चेहरा जिहड़ा है एक बार फिर जिहड़ा सामने उभर के आया। जिस तरीके नाल किसानी अंदोलन तो बाद किसानां नाल MSP नूं कानूनी गरंटी देण दा वादा करके देश दी सरकार भारतीय जनता पार्टी दी अगवाई वाली मोदी साहब दी सरकार मुकरदी नज़र आ रही है, और मुकरन दे नाल नाल जिस तरीके नाल उन्होंने इस कमेटी चों पंजाब वर्गे अहम सूबे नूं बाहर रखिया है, जिहड़ा कि किसानी नूं लैके हमेशा देश दी नुमाइंदगी करता रहा, देश दे अन्न भंडार भरदा रहा, ग्रीन रेवोल्यूशन तो लैके हुण तक देश नूं अनाज सरपलस मुल्क बनाउण च अहम योगदान पाउण वाले पंजाबी पंजाब नूं इस कमेटी चों बाहर रखना और किसी भी तरीके नाल इस कमेटी नूं जदों असीं पूरी उहदी कमेटी दी मैंबर नूं मैंबरां दी लिस्ट पढ़ते हैं और उन्हां दा एजेंडा पढ़ते हैं, मिनिमम स्पोर्ट्स प्राइस ਨੂੰ ਲੈ ਕੇ ਦੇਸ਼ ਦੀ ਸਰਕਾਰ ਕਿਤੇ ਵੀ ਗੰਭੀਰ ਔਰ ਸੰਜੀਦਾ ਨਜ਼ਰ ਨਹੀਂ ਆ ਰਹੀ। ਵਾਅਦਾ ਇਹ ਕੀਤਾ ਗਿਆ ਸੀ ਕਿ ਮਿਨੀਮਮ ਸਪੋਰਟਸ ਪ੍ਰਾਈਸ ਨੂੰ ਕਾਨੂੰਨੀ ਜਾਮਾ ਕਨਸਟੀਟਿਊਸ਼ਨਲ ਜਿਹੜੀ ਉਹਦੀ ਆਧਾਰ ਬਣਾਇਆ ਜਾਊਗਾ, ਕਾਨੂੰਨੀ ਆਧਾਰ ਬਣਾਇਆ ਜਾਊਗਾ, ਉਹ 'ਤੇ ਕੀ ਬਣਾਉਣਾ ਹੈ ਬਿੱਲ ਕਿਸਾਨਾਂ ਦੇ ਅਗੇਂਸਟ, ਐਂਟੀ ਫਾਰਮਰ ਬਿੱਲ, ਕਾਲੇ ਬਿੱਲ ਆਏ ਸੀ ਕਿਸਾਨੀ ਨੂੰ ਲੈ ਕੇ, ਉਹਨਾਂ ਦੀ ਨੀਂਹ ਪੱਥਰ ਰੱਖਣ ਵਾਲੇ, ਉਹਨਾਂ ਨੂੰ ਡਰਾਫਟ ਕਰਨ ਵਾਲੇ ਲੋਕ, ਉਹਨਾਂ ਦੀ ਵਕਾਲਤ ਕਰਨ ਵਾਲੇ ਲੋਕ ਇਸ ਕਮੇਟੀ ਦੇ ਚੇਅਰਮੈਨ ਔਰ ਮੈਂਬਰ ਬਣਾਏ ਗਏ ਔਰ ਪੰਜਾਬ ਨੂੰ ਸਿਰੇ ਤੋਂ ਜਿਹੜਾ ਆ ਪੰਜਾਬ ਦੀ ਨੁਮਾਇੰਦਗੀ ਨੂੰ ਖਤਮ ਕੀਤਾ, ਯਾਨੀ ਕਿ BJP ਦਾ एंटी फार्मर और एंटी पंजाब चेहरा फिर एक बार बेनकाब होया। असी मंग करते सी और किसानों ने जो अंदोलन की समाप्ति होंगी तो देश के प्रधानमंत्री जी ने यह वादा किया कि कानूनी जामा बनाने लई MSP नूं कानूनी रूप देने लई एक कमेटी बनूगी। कानूनी जामा ते की बनाउणा सी, उत्थे जिहड़े कानून काले कानूनां दे समर्थक लोक कमेटी च रख ले गए। दूजी गल, नीति आयोग दे ओह मैंबर रखे गए आ जिन्हां ने काले बिल जिहड़े आ ओह ड्राफ्ट कीते सी। और अज साडे राजसभा दे मैंबर पंजाब तों राज्यसभा मैंबर राघव चड्डा जी अज एक रेजोल्यूशन लेके आए आ राज्यसभा च, जिथे उन्होंने काम रोको प्रस्ताव जिहड़ा सस्पेंड करने वास्ते वर्क सस्पेंशन और MSP दी जिहड़ी कमेटी बनाई है जिहड़ी कि सिरे तो नकारती है किसान जथेबंदियां ने भी और असी भी नकारते उत्ते डिस्कशन वास्ते, राघव चड्डा जी ने अज एक वर्क सस्पेंशन रेजोल्यूशन भी लेके आंदा है। लेकिन मेरा सवाल वह धिरानू है जिहड़े पंजाब हितैषी बनते सी, ना तो अकाली दल बादल कोई इस विषय पर बोल रहा है तो ना कांग्रेस के मैंबर पार्लीमेंट की कोई आवाज जिहड़ी आ BJP की इस एंटी फार्मर मूव जिहड़ा उन्होंने कल किया या कमेटी बनाई आ खिलाफ, ना तो कांग्रेस के मैंबर पार्लीमेंट की कोई आवाज़ सुनी है अजे तक, ना अकाली दल बादल के मैंबर पार्लीमेंट की कोई आवाज़ सुनी है। सो यह भी गल साबित हो रही है कि यह जिहड़े लोग पंजाब ते भी राज करते रहे हैं, किसानों के ना ते पंजाबियों के ना ते राजनीति करते रहे हैं, ये दिल्ली च जाके हमेशा एंटी पंजाब जिहड़ा तेरा है वो खड़ते। सो
ਅਸੀਂ ਬਿਲਕੁਲ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਭਾਰਤ ਦੇਸ਼ ਦੀ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ, ਕਿਸੇ ਵੀ ਹਾਲਾਤ 'ਚ ਇਹ ਜਿਹੜੀ ਕਮੇਟੀ ਹੈ ਉਹ ਮਨਜ਼ੂਰ ਨਹੀਂ ਹੈ। ਇਹ ਕਿਸਾਨਾਂ ਨਾਲ ਧੋਖਾ ਆ, ਇਹ ਸਿਰਫ ਪੰਜਾਬ ਨਹੀਂ ਦੇਸ਼ ਦੇ ਕਿਸਾਨਾਂ ਨਾਲ ਧੋਖਾ ਆ। ਸਿਰਫ ਤੇ ਸਿਰਫ ਅੱਖਾਂ 'ਚ ਧੂੜ ਪਾਉਣ ਦਾ ਕੰਮ, ਔਰ ਕਿਤੇ ਨਾ ਕਿਤੇ ਪੰਜਾਬ ਤੋਂ ਬਦਲੇ ਦੀ ਭਾਵਨਾ ਵਾਲਾ ਰੁੱਖ ਜਿਹੜਾ ਆ ਦੇਸ਼ ਦੀ ਸਰਕਾਰ ਦਾ ਸਾਹਮਣੇ ਆਇਆ। ਮਤਲਬ ਦੇਸ਼ ਦੀ ਸਰਕਾਰ ਇਸ ਤਰੀਕੇ ਨਾਲ ਰਿਐਕਟ ਕਰੂਗੀ ਕਿ ਪੰਜਾਬ ਨੇ ਅਗਰ ਕਿਸਾਨ ਅੰਦੋਲਨ ਦੀ ਅਗਵਾਈ ਕੀਤੀ ਹੈ ਜਾਂ ਕਾਲੇ ਕਿਸਾਨੀ ਬਿੱਲਾਂ ਦਾ ਵਿਰੋਧ ਕੀਤਾ ਹੈ, ਅਤੇ ਦੇਸ਼ 'ਚ ਸੱਤਾਧਾਰੀ ਜਿਹੜੀ ਪਾਰਟੀ ਆ BJP ਜਾਂ ਦੇਸ਼ ਦੀ ਸਰਕਾਰ ਇਸ ਹੱਦ ਤੱਕ ਜਾਊਗੀ ਕਿ ਇਸ ਅਹਿਮ ਕਮੇਟੀ ਜਿਹਦੇ 'ਚ ਪੰਜਾਬ ਦੀ ਨੁਮਾਇੰਦਗੀ ਬਿਲਕੁਲ ਨਹੀਂ ਰੱਖੀ, ਅਤੇ ਦੂਸਰਾ ਉਹ ਲੋਕਾਂ ਨੂੰ ਇਹਦਾ ਚੇਅਰਮੈਨ ਮੈਂਬਰ ਬਣਾਇਆ ਜਿਹੜੇ ਸਿੱਧੇ ਸਿੱਧੇ ਤੌਰ 'ਤੇ ਕਾਲੇ ਬਿੱਲਾਂ ਦੇ ਸਮਰਥਕ ਔਰ ਉਹਨਾਂ ਨੂੰ ਬਣਾਉਣ ਵਾਲੇ, ਡਰਾਫਟ ਕਰਨ ਵਾਲੇ ਸੀ। ਸੋ ਅਸੀਂ ਸਿੱਧੇ ਤੋਂ ਇਹਨੂੰ ਰਿਜੈਕਟ ਕਰਦੇ ਹਾਂ। ਤੁਹਾਡਾ ਕੋਈ ਸਵਾਲ ਉਬਿਤ ਕਰ ਸਕਦੇ? ਸੰਜੇ ਅਗਰਵਾਲ ਜੀ ਦਾ ਚੇਅਰਮੈਨ ਹੋਣਾ, ਆਪਣੇ ਗੁਣੀ ਪ੍ਰਸਾਦ ਜੀ ਦਾ ਮੈਂਬਰ ਹੋਣਾ, ਭੁਪਿੰਦਰ ਮਾਨ ਦਾ ਮੈਂਬਰ ਹੋਣਾ, ਮਹਾਰਾਸ਼ਟਰ ਤੋਂ BJP ਦੇ MLA ਦਾ ਮੈਂਬਰ ਹੋਣਾ, ਇਹ ਕੀ ਸਾਬਿਤ ਕਰਦਾ ਹੈ? ਮੈਜੋਰਿਟੀ ਆਫ ਮੈਂਬਰਸ ਔਰ ਚੇਅਰਮੈਨ ਅਹਿਮ ਜਿਹੜੇ ਬੰਦੇ ਉਹ ਬਣਾ ਲਿੱਤੇ ਗਏ ਇਸ ਕਮੇਟੀ 'ਚ, ਜਿਹੜੇ ਆਲਰੇਡੀ ਕਾਲੇ ਬਿੱਲਾਂ ਨੂੰ ਜਿਹੜਾ ਆ ਡਟ ਕੇ ਸਪੋਰਟ ਕਰ ਚੁੱਕੇ, ਔਰ ਉਹਨਾਂ ਨੂੰ ਉਹਦੀ ਜਿਹੜੀ ਬੁਨਿਆਦ ਰੱਖੀ ਸੀ ਉਹਦੇ 'ਚ ਉਹ ਬੁਨਿਆਦ ਰੱਖ ਨੀਂਹ ਪੱਥਰ ਰੱਖਣ ਵਾਲੇ ਲੋਕ ਸੀ। ਤਾਂ ਸਿੱਧਾ ਸਿੱਧੀ ਜੀ ਗੱਲ ਹੈ ਵੀ ਇਹ ਸਿਰਫ ਇੱਕ ਫਾਰਮੈਲਿਟੀ ਕੀਤੀ ਜਾ ਰਹੀ ਹੈ, ਅੱਖਾਂ 'ਚ ਧੂੜ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕਿਸਾਨਾਂ ਨਾਲ ਧੋਖਾ ਕੀਤਾ ਜਾ ਰਿਹਾ ਕਮੇਟੀ ਦੇ ਨਾਂ 'ਤੇ ਸਿਰਫ ਖਬਰ ਬਣਾਉਣ ਵਾਸਤੇ। ਦੇਸ਼ ਦੀ ਸਰਕਾਰ ਭਾਜਪਾ ਹਜੇ ਵੀ ਕਿਸਾਨਾਂ ਨੂੰ ਔਰ ਕਿਸਾਨੀ ਨੂੰ ਲੈ ਕੇ ਕਿਸੇ ਤਰ੍ਹਾਂ ਤਰੀਕੇ ਨਾਲ ਸੰਜੀਦਾ ਜਿਹੜੀ ਆ ਸਿਰੇ ਦੇਖ ਰਹੀ ਹੈ। ਖੇਤੀਬਾੜੀ ਮੰਤਰੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਆ ਕੇ TV 'ਤੇ ਬਕਾਇਦੇ ਗੱਲ ਕਹੀ ਸੀ, ਤਾਂ ਕੀ ਲੋਕ ਮਰਮਲੀ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ 'ਤੇ ਜਾਂ ਸੈਂਟਰ ਦੇ ਕਿਸੇ ਮਿਨਿਸਟਰ 'ਤੇ ਯਕੀਨ ਨਹੀਂ ਕਰਨਗੇ ਜੇਕਰ ਇੱਦਾਂ ਹੋਵੇ? ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਦੀ ਕ੍ਰੈਡੀਬਿਲਟੀ ਡਾਊਨ ਹੋ ਰਹੀ ਹੈ, ਔਰ ਉਹਦਾ ਕਾਰਨ ਅਸੀਂ ਨਹੀਂ ਹੈ, ਉਹ ਆਪ ਖੁਦ ਹੈ, ਉਹ ਆਪਣੀ ਕਹੀ ਗੱਲ 'ਤੇ ਕਦੀ ਖੜੇ ਹੀ ਨਹੀਂ ਨਜ਼ਰ ਆਉਂਦੇ, ਔਰ ਇਸ ਕਮੇਟੀ ਤੋਂ ਵੀ ਤਾਂ ਇਹੀ ਹੋ ਸਾਬਿਤ ਹੋ ਰਿਹਾ। ਤੁਸੀਂ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਲੈਵਲ ਦਾ ਅੰਦੋਲਨ ਸਮਾਪਤ ਕਰਵਾਉਂਦੇ ਹੋ, ਕਿਸਾਨਾਂ ਨਾਲ, ਦੇਸ਼ ਦੇ ਅੰਨਦਾਤੇ ਨਾਲ ਇਹ ਵਾਅਦਾ ਕਰਦੇ ਹੋ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨਦੇ ਹਾਂ, ਕਿਸਾਨੀ ਬਿੱਲ ਜਿਹੜੇ ਕਾਲੇ ਬਿੱਲ ਕਿਸਾਨਾਂ ਨੂੰ ਲੈ ਕੇ ਕਾਲੇ ਬਿੱਲ ਵਾਪਸ ਲੈਂਦੇ, ਔਰ MSP ਨੂੰ ਲੈ ਕੇ, ਔਰ ਬਾਕੀ ਈਵਨ ਕਿਸਾਨਾਂ 'ਤੇ ਜਿਹੜੇ ਪਰਚੇ ਦਰਜ ਹੋਏ ਉਹ 'ਤੇ ਵੀ ਬਹੁਤ ਵੱਡਾ ਲੈਵਲ 'ਤੇ ਹਜੇ ਵਾਪਸ ਨਹੀਂ ਲਏ ਗਏ। ਸੋ ਇਹ ਸਿੱਧਾ ਸਿੱਧਾ ਮਸਲਾ ਹੈ ਵੀ ਇਹ ਜਿਹੜੇ ਪਰਦਾ ਪਾਉਣ ਦੀਆਂ ਗੱਲਾਂ ਆ, ਸਰਕਾਰ ਨਾ ਤਾਂ ਕਾਨੂੰਨੀ ਅਧਿਕਾਰ ਦੇਣਾ ਚਾਹੁੰਦੀ MSP ਨੂੰ, ਜਿਹੜੀ ਕਿ ਬਹੁਤ ਜ਼ਰੂਰੀ ਆ, ਔਰ ਉਹਦਾ ਕਾਰਨ ਹੈ ਕਿ ਪਹਿਲਾਂ ਵੀ 23 ਫਸਲਾਂ ਦਾ ਤਾਂ MSP ਦੇ ਰਹੇ ਆ, ਲੇਕਿਨ ਜਦੋਂ ਕਿਸਾਨ ਮੰਡੀ 'ਚ ਵੇਚਣ ਜਾਂਦਾ ਤਾਂ 2-3 ਫਸਲਾਂ ਤੋਂ ਇਲਾਵਾ ਕਿਸੇ 'ਤੇ ਵੀ MSP ਨਹੀਂ ਮਿਲਦੀ। ਤੋ ਕਿਸਾਨ ਜਥੇਬੰਦੀ ਔਰ ਕਿਸਾਨ ਇਹੀ ਗੱਲ ਦੀ ਡਿਮਾਂਡ ਕਰਦੇ ਸੀ ਵੀ ਤੁਸੀਂ ਇਸ ਚੀਜ਼ ਦੀ ਕਾਨੂੰਨੀ ਜਿਹੜੀ ਮਾਨਤਾ ਦਿਓ, ਤਾਂ ਕਿ ਮਿਨੀਮਮ ਸਪੋਰਟਸ ਪ੍ਰਾਈਜ਼ ਕਾਰੋਬਾਰੀ ਨੂੰ ਜਾਂ ਇੰਡਸਟਰੀਲਿਸਟ ਨੂੰ ਤਾਂ ਮੈਕਸੀਮਮ ਸਪੋਰਟਸ ਪ੍ਰਾਈਜ਼ ਮਿਲ ਰਿਹਾ, ਅਤੇ ਕਿਸਾਨ ਨੂੰ ਮਿਨੀਮਮ ਸਪੋਰਟਸ ਪ੍ਰਾਈਜ਼ ਨਾ ਮਿਲੇ, ਕਿੱਡਾ ਵੱਡਾ ਵਿਤਕਰਾ ਹੈ। ਅਤੇ ਲੇਕਿਨ BJP ਸਰਕਾਰ ਲੱਗ ਰਿਹਾ ਐਂਟੀ ਫਾਰਮਰ ਔਰ ਪ੍ਰੋ ਕਾਰਪੋਰੇਟ, ਉਹਨਾਂ ਦਾ ਜਿਹੜਾ ਚਿਹਰਾ ਉਹ ਇੱਕ ਵਾਰ ਫਿਰ ਸਾਹਮਣੇ ਆਇਆ। ਕੰਮ ਸਾਹਿਬ, ਅੱਜ ਵੀ ਰਾਘਵ ਜੀ ਨੇ ਤੁਸੀਂ ਦੱਸਿਆ ਕਿ ਵਰਕ ਸਸਪੈਂਸ਼ਨ ਦਾ ਜਿਹੜਾ ਰੈਜ਼ੋਲੂਸ਼ਨ ਲੈ ਕੇ ਆਏ ਹਾਂ, ਅਤੇ ਕੱਲ੍ਹ ਵੀ ਜਿਹੜਾ ਸੀਗਾ ਰਾਜ ਸਭਾ ਦੀ ਕਾਰਵਾਈ ਮੁਲਤਵੀ ਕੀਤੀ ਗਈ, ਹੰਗਾਮਾ ਬਹੁਤ ਜ਼ਿਆਦਾ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਬਹਿਸ ਹੋਣ ਦੀ ਥਾਂ 'ਤੇ ਗੱਲਬਾਤ ਹੋਣ ਦੀ ਥਾਂ 'ਤੇ ਜਿਹੜੀ ਕਾਰਵਾਈ 'ਚ ਸਸਪੈਂਸ਼ਨ ਹੋ ਰਹੀ ਹੈ ਚਾਹੇ ਕਾਰਵਾਈ ਨਹੀਂ ਹੋ ਰਹੀ, ਇਸ ਨਾਲ ਦੇਸ਼ ਦੀ ਡਿਵੈਲਪਮੈਂਟ ਦੇ ਇਸ਼ੂ ਜਿਹੜੇ ਉੱਠਣੇ ਚਾਹੀਦੇ ਉਹ ਨਹੀਂ ਉੱਠ ਪਾ ਰਹੇ? ਨਹੀਂ, ਵਰਕ ਸਸਪੈਂਸ਼ਨ 'ਤੇ ਅਸੀਂ ਇਸ ਲਈ ਕੀਤਾ ਹੈ ਵੀ ਕਿਸਾਨਾਂ ਨੂੰ ਲੈ ਕੇ ਇੱਕ ਡਿਸਕਸ਼ਨ ਡਿਟੇਲ 'ਚ ਪਾਰਲੀਮੈਂਟ 'ਚ ਹੋਵੇ। ਸੁਪਰੀਮ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ, ਜੇ ਉੱਥੇ ਵੀ ਕਿਸਾਨੀ ਦੀ ਗੱਲ ਨਹੀਂ ਹੋਊਗੀ, ਔਰ ਜਦੋਂ ਤੁਸੀਂ ਇੱਡਾ ਵੱਡਾ ਵਿਤਕਰਾ ਕਰਦੇ ਹੋ, ਔਰ ਰਾਘਵ ਚੱਡਾ ਜੀ ਕਿਉਂਕਿ ਪੰਜਾਬ ਦੇ ਨੁਮਾਇੰਦੇ ਆ ਰਾਜ ਸਭਾ 'ਚ, ਔਰ ਪੰਜਾਬ ਨੂੰ ਇਸ ਕਮੇਟੀ 'ਚੋਂ ਬਾਹਰ ਰੱਖਿਆ ਗਿਆ, ਅਤੇ ਸੁਭਾਵਿਕ ਤੌਰ 'ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰੋ। ਆਮ ਆਦਮੀ ਪਾਰਟੀ ਨੇ ਅੱਜ ਪੰਜਾਬ ਦੀ ਗੱਲ ਕੀਤੀ ਹੈ, ਜੇ ਕੱਲ੍ਹ ਜਿਹੜਾ ਆਮ ਆਦਮੀ ਪਾਰਟੀ ਦਾ ਵਿਰੋਧ ਸੀ ਉਹ ਪੰਜਾਬ ਨੂੰ ਲੈ ਕੇ ਨਹੀਂ ਸੀ, ਉਹ ਦਿੱਲੀ ਨੂੰ ਲੈ ਕੇ ਸੀਗਾ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਜਿਹੜੀ ਉੱਥੇ ਸਿੰਗਾਪੁਰ ਦੀ ਪ੍ਰਵਾਨਗੀ ਨਹੀਂ ਮਿਲੀ। ਦੇਖੋ ਇਹ ਕਿੱਡਾ ਵੱਡਾ ਵਿਤਕਰਾ ਆ,
कि देश के एक चुने हुए मुख्यमंत्री नूं जिन्हें अपनी गवर्नेंस के राही यह साबित किया कि एजुकेशन होवे हैल्थ होवे या आम सधारण लोगों नूं बुनियादी सुविधावां देने की गल होवे किस तरीके नाल उन्हें बेहतर किया जा सकता है दिल्ली ने करके दिखाया। और उस ऑनरेबल चीफ मिनिस्टर नूं अगर दुनिया के किसी प्लेटफार्म से अपनी गल रखने का मौका मिलता है तो मैनूं लगता है देश का माण वधदा है। लेकिन भारतीय जनता पार्टी और देश की सरकार यह भी मंजूर नहीं है कि देश का माण जिहड़ा इंटरनेशनल लैवल पर वधे। सो मैनूं लगता है यह बहुत वड्डा वितकरा किया गया। अरविंद केजरीवाल जी जिहड़े ऑनरेबल चीफ मिनिस्टर हैं दिल्ली के उन्होंने जान देना चाहिए है, उन्होंने देश की गल रखनी। उन्होंने कोई एक किसी कॉन्स्टिटेंसी स्टेट को रिप्रजेंट नहीं करना, उन्होंने भारत मुल्क को रिप्रजेंट करना वर्ल्ड के वर्ल्ड प्लेटफार्म से और जिते सारी दुनिया के लीडर आए होने। सो बीजेपी जिहड़ा है जिहड़ा चेहरा है और ना वो देश के किसानों लैके संजीदा। और दूसरा जे इंटरनेशनल लैवल पर कितने देश की ख्याति बढ़ रही है तो उत्थे भी ये रोक ला रहे। मैनूं लगता अपने आप देश के लोग मूल्यांकन करेंगे।